अपन जय जी ने गल्ला मार कर रहे हैं। जय जी, जी इनू केड़ी नस्ल कहंदे आ? इनू गोल्डन रिट्रीवर कहंदे आ, जिहड़ी एंटरटेनमेंट मूवी च भी बड़ा फेमस नस्ल है गोल्डन रिट्रीवर। गोल्डन रिट्रीवर वैसे वो अक्षय कुमार एंटरटेनमेंट नाल ही मशहूर हो गई सी नस्ल तद दी। इहदे च की खासियत आ जी? इह च वैसे जिहड़ी ये ब्रीड बनाई गई सी, ये स्विमिंग डॉग सीगे। किवें? तैरन वाले डॉग सीगे, पानी च ना लोंग टाइम जिदा लंबा तैरते सीगे। जिदा हुण बत्तकां दा शिकार करदे आ। अच्छा, बत्तक बत्तक फड़नी इन्होंने, ये नस्ल तां बनाई गई सी। इहनू गन, इन्हां नू वैसे गन डॉग्स कहिंदे आ, कि जिहड़े बंदूक नाल कोई जिदा तित्तर तुत्तर मारदे आ, देसी आपां कहीए। अच्छा, वह फड़ लैंदे आ। ये बत्तकां फड़दे सीगे तैर के, ये लंबी स्विमिंग करते। अच्छा, बत्तकां बुत्तकां फड़दे सीगे। देखी वैसे तो स्विमिंग असीं रूटीन च गर्मियां च कराई दी, सर्दियां नहीं कराई दी। अच्छा, गर्मियां च तो स्विमिंग रूटीन नाल कराई दी असीं। स्विमिंग एक्सरसाइज भी हुंदी है? एक्सरसाइज बहुत फर्क पैंदा है उहदे नाल, हड हुड बॉडी उत्ते दी बड़ी टाइट हो जाती है, बहुत फर्क पैंदा उहदे नाल। ये कित्थों लिआंदा सीगा जी? ये मैं घर ही बच्चा तैयार किया अपने। अच्छा, हाँ जी, मेरे एक साढ़े इत्थे लोकल डॉक्टर है, बड़े मशहूर डॉक्टर मांगट। अच्छा, वैटनरी डॉक्टर ने वो। अच्छा, उन्होंने US तो बारह कुत्ता इंपोर्ट किया सीगा एक। अच्छा, हाँ जी, तो असी उन्हों तो मीटिंग लीती सी अपनी फीमेल की, तो मैं सारे बच्चे उस टाइम रोके सीगे तीन तीन चार चार महीने, तो उन्हों चो सब तो टॉप ते मेल निकलिया सीगा, तो मैं ये वाला मेल रख के फिर बाकी बच्चे बेचे। भाई असली चीज रख ली, चलो बाकी भी असली हुई है, असली होंगे पर क्योंकि देखो हुन मान लो इदा का एक मेल, एक बहुत वधिया मान लो यही कुत्ता किसी आम घर चले जाता जिथे शो नहीं हो पाती, यदि फरदर ब्रीडिंग नहीं हो पाती, एक वधिया असी कोई प्रोड्यूस नहीं कर पाते, उहदा भी कोई फायदा नहीं। हुण साडे कोल असी इहदी ब्रीडिंग लवांगे, इहचों कुछ होर सुधार करांगे, जिहड़ियां साडियां इहदे च कमियां ने होर इंप्रूव करांगे अगर। अच्छा, मैं पिक्चर मैं भी वो देखी आ, वो तो ये मूँह का फर्क आ, वो एंटरटेनमेंट का मूँह लंबा सी, यदा थोड़ा जहा चौड़ा। हाँ, ये क्वालिटी का फर्क पै जाता है कि बोन साइज वधिया होनी चाहिए है। जिदा हूँ यदा हड्डी हड्डी बहुत मोटा, मैं उ कहना भी पैर ही बहुत मोटे आ, ये हड हुड मूँह, ये सही क्वालिटी है? बिल्कुल जी, बिल्कुल सही है। तो यही तो चीज़ा कंपेयर करने वाली हैं हम, जद ये बच्चे हुए इहदे च आपां किवें मान लईए भी वह गलत आ कि ये सही आ? क्वालिटी का ही फर्क है, हुण जे कंपैरिजन करांगे तां ही पता लगेगा, बिना कंपैरिजन तो नहीं पता लगेगा। वह कहणगे भी वह सही आ, उहदा सोचदी होवे अपनी अपनी गल है ना, गल तां वह आ गई। फिर ये तो बंदे दी समझ आ, फिर जय जी फिर ये तो फिर फर्क पै गया। इहनू माड़ा सीधा करियो खड़ा, चलो क्योंकि मैं इहदा जो पैर दे थले बणतर आ। जय जी हला स्टे जलंधर जी। जलंधर? अच्छा जी, जी। कैटेगरी च किन्ने ने भाग लिया? एदे च भी घट्टो घट 12-15 गोल्डन रिवर तो सीगे उत्थे। अच्छा जी, जी ठीक है। ते क्योंकि वो तो जजा ने फिर देखे नहीं, जज ये मतलब भी ये असली ब्रीड है? बिल्कुल, ब्रीड स्टैंडर्ड ही उन्होंने देखनी है, उन्होंने तो ब्रीड स्टैंडर्ड ही देखना है। किद्दां दी बोन हैगी है, कुत्ते दी मूवमेंट किद्दां दी हैगी, कुत्ते दा हैड किद्दां दा है, ईयर कुत्ता कन्न किद्दां रखदा है, कुत्ते दा एटीट्यूड किद्दां है, ट्रेनर दे नाल अटैचमेंट किन्नी है, सारियां चीजां उन्होंने। क्योंकि मैं मूंह जिहड़ा वो जिवें अपने देसी तरीके च नहीं, साडे कहंदे जी वो गद्दी कुत्ते है जिहड़े वो पहाड़ां वाले। हां जी हां जी, भाई तिप्तन मैस्टिफ जी। हां जी हां जी, ओदे ओदे बस थोड़ा जिहा ਭਾਰਾਪਨ ਉਹਦੇ ਪੈਰ ਪੂਰ। ਇਹ ਸਭ ਤੋਂ ਜ਼ਿਆਦਾ ਪਲੇਫੁਲ ਬਰੀਡ ਹੈ, ਸਭ ਤੋਂ ਜ਼ਿਆਦਾ। ਕਿਵੇਂ ਵੀ ਜਦੋਂ ਮਰਜ਼ੀ ਇਹਨਾਂ ਨੂੰ ਖੋਲ ਲਓ, ਇੰਨੀ ਐਨਰਜੀ ਇੰਨੀ ਐਨਰਜੀ ਹੈ ਇਹਨਾਂ 'ਚ, ਉਹਨਾਂ ਨੇ ਮਸਤੀ ਕਰੀ ਹੈ ਨਹੀਂ। ਅੱਛਾ, ਸਟੇ ਪਿਆਰ ਆ ਤੁਹਾਡਾ? ਹਾਂ ਪਿਆਰ ਜ਼ਿਆਦਾ। ਕਿੱਥੇ ਕਿੱਥੇ ਹੋਰ ਇਹਨੇ ਸ਼ੋਅ ਕੀਤੇ ਜੀ? ਇਹ ਜਲੰਧਰ ਗਏ ਲਾਸਟ ਈਅਰ, ਤਾਂ ਅਸੀਂ ਇਹਨੂੰ ਦਬਾ ਕੇ ਸ਼ੋਅ ਕੀਤਾ, ਹਰ ਜਗ੍ਹਾ ਸ਼ੋਅ ਕੀਤਾ। ਜੈ ਮੱਕੜ ਜੀ, ਹਾਂਜੀ, ਇਹ ਇੰਟਰਟੇਨਮੈਂਟ ਦਾ ਕਿੰਨੇ ਦਾ ਬੱਚਾ ਵਾ? ਇਹਦਾ ਵੀ ਜੀ 40-45 ਹਜ਼ਾਰ ਰੁਪਏ ਦਾ ਬੱਚਾ ਹੈ ਜੀ ਆਪਣੇ ਕੋਲ, ਜਾਣੀ ਸਾਰੇ ਮੈਕਸੀਮਮ ਕੀਮਤ ਤਕਰੀਬਨ 40-50 ਹਜ਼ਾਰ ਰੁਪਏ, ਅਗਲੇ ਦੀ ਪਸੰਦ ਅਗਲੇ ਦੀ ਆ। ਬਿਲਕੁਲ ਜੀ ਬਿਲਕੁਲ, ਕਿਉਂਕਿ ਇਹਦੇ 'ਚ ਵੀ ਕੁਆਲਿਟੀ ਫਿਰ ਉਹੀ ਗੱਲ ਆ ਜਾਂਦੀ, ਸਾਰੀ ਗੱਲ ਹੀ। ਅੱਛਾ, ਹੋਰ ਤੁਹਾਡੇ ਕੋਲ ਕਿਹੜੀ ਕਿਹੜੀ ਨਸਲ ਆ ਜੀ?
ਹੋਰ ਮੇਰੇ ਕੋਲ ਰੋਟਵੈਲਰ ਹੈਗਾ ਆ, ਬਾਕਸਰ ਹੈਗਾ ਆ। ਰੋਟਵੈਲਰ ਦੀ ਕੀ ਕੀਮਤ ਰੱਖੀ ਆ? ਰੋਟਵੈਲਰ ਦੀ ਐਕਚੁਅਲੀ ਮੇਰੇ ਕੋਲ ਹੈਗਾ ਹੀ ਇੱਕ ਮੇਲ ਹੈ। ਅੱਛਾ ਜੀ। ਤੇ ਮੈਂ ਉਹ ਸਮਝੋ ਜਿੱਦਾਂ ਉਹ ਮੇਨ ਡੌਗ ਹੈਗਾ ਮੇਰੀ ਕੈਨਲ ਦਾ, ਕਿ ਉਹਨੇ ਜਦ ਕੋਈ ਲਿਟਰ ਹੋਣ ਲੱਗਾ ਉਹ ਅਵੇਅਰ ਕਰ ਦਿੰਦਾ ਪਹਿਲਾਂ ਕਿ ਫੀਮੇਲ ਦੇ ਬੱਚੇ ਹੋਣ ਵਾਲੇ ਆ। ਉਹ ਮਤਲਬ ਕੋਈ ਓਪਰਾ ਬੰਦਾ ਆਇਆ ਉਹਨੇ ਭੌਂਕ ਕੇ ਦੱਸਣਾ। ਉਹ ਬੇਸਿਕਲੀ ਗਾਰਡ ਡੌਗ ਹੈਗਾ ਮੇਰੀ ਕੈਨਲ ਦਾ, ਜਿਹਨੂੰ ਆਪਾਂ ਮੇਨ ਡੌਗ ਕਹੀਏ। ਵੀ ਘਰ ਦਾ ਉਹ ਉਹਨਾਂ ਦਾ ਬਜ਼ੁਰਗ ਹੀ ਆ। ਹਾਂ। ਅੱਛਾ। ਤੇ ਉਹ ਮਤਲਬ ਸਭ ਤੋਂ ਵੱਧ ਉਹਨੇ ਟੇਕ ਕੇਅਰ ਕਰਦਾ ਸਾਰੇ ਕੈਨਲ ਦੀ, ਕਿ ਕੋਈ ਇਨਕੇਸ ਕੋਈ, ਕਈ ਵਾਰ ਕੀ ਹੁੰਦਾ ਕਿ ਸਾਰੇ ਕੁੱਤੇ ਖੁੱਲ੍ਹੇ ਆ, ਕੋਈ ਇੱਕ ਦੂਜੇ ਨੂੰ ਗੁਰਾਇਆ ਕੁੱਤਾ, ਉਹਨੇ ਵਿੱਚ ਵਿੱਚ ਆ ਜਾਣਾ, ਨਹੀਂ ਲੜਨਾ ਨਹੀਂ, ਇੰਨਾ ਸਮਝਦਾਰ ਹੈਗਾ। ਅੱਛਾ। ਇਸ ਮੈਂ ਕਹਿੰਦਾ ਮੈਨੂੰ ਕੋਈ ਵੀ ਬੰਦਾ ਕਹਿੰਦਾ ਜੀ ਆਹ ਨਸਲ ਐਗਰੈਸਿਵ ਹੈ, ਜੀ ਆਹ ਐਗਰੈਸਿਵ ਹੈ, ਮੈਂ ਸਾਰਿਆਂ ਨੂੰ ਇੱਕ ਹੀ ਗੱਲ ਕਹਿੰਦਾ ਕਿ ਕੋਈ ਵੀ ਡੌਗ ਐਗਰੈਸਿਵ ਨਹੀਂ ਹੈਗਾ, ਇਹ ਮਾਲਕ ਦੀ ਆਪ ਦੀ ਰੱਖ ਰਖਾਵ ਹੈ। ਉਹਨੇ ਤੁਸੀਂ ਬਹੁਤ ਜ਼ਿਆਦਾ ਬੰਨ ਕੇ ਰੱਖੋਗੇ ਕੁੱਤੇ ਨੂੰ, ਉਹਨੇ ਕੌੜਾ ਹੋਣਾ ਹੀ ਹੋਣਾ, ਉਹਨੇ ਕੌੜਾ ਹੋਣਾ, ਜਿੰਨਾ ਤੁਸੀਂ ਖੁੱਲ੍ਹਾ ਰੱਖੋਗੇ ਉਹਨੂੰ। ਮੈਂ ਤਾਂ 2 ਮਿੰਟ ਨਹੀਂ ਟਿਕਣ ਦਿੰਦੇ ਉਹ ਖੇਡੀ, ਜਿਵੇਂ ਆਪਾਂ ਕਹਿ ਦਈਏ ਵੀ ਮਾਂ ਪਿਓ ਦੇ ਸੰਸਕਾਰ, ਉਹ ਕੀ ਸੰਸਕਾਰ ਆਪਾਂ ਦੇ ਰਹੇ ਹਾਂ ਉਹ ਇਹਨਾਂ ਤੇ ਵੀ ਲਾਗੂ। ਅੱਛਾ, ਇੱਕ ਤਾਂ ਉਹ ਹੋਰ ਕਿਸ ਬਾਰੇ? ਕਿਹੜੇ ਬੱਚੇ ਬਈ ਤੁਹਾਡੇ ਕੋਲ ਜਿਹੜੇ ਹੋਰ ਜਾਨਵਰ? ਮੇਰੇ ਕੋਲ ਵੈਸੇ ਜ਼ਿਆਦਾਤਰ ਹਸਕੀ ਦੇ ਹੀ ਬੱਚੇ ਹੁੰਦੇ ਆ। ਮੈਨੂੰ ਮੇਨ ਵੈਸੇ ਸ਼ੌਂਕ ਮੇਰਾ ਹਸਕੀ ਦਾ ਹੀ ਹੈਗਾ, ਸਾਈਬਰੀਅਨ ਹਸਕੀ, ਜਿਹੜੇ ਮੈਂ ਨੀਲੀ ਅੱਖ ਵਾਲਾ ਤੁਹਾਨੂੰ ਬਰੀਡ ਦੱਸਿਆ ਉਹਨਾਂ ਦੇ ਹੀ, ਉਹਨਾਂ ਦੇ ਹੀ। ਜੀ ਜੀ ਜੀ। ਬਾਕੀ ਮੇਰੇ ਕੋਲ ਸਾਲ 'ਚ ਇੱਕ ਅੱਧਾ ਬਾਕੀ ਕਿਸੇ ਨਸਲ ਦਾ ਲੀਟਰ ਹੋ ਗਿਆ, ਬਾਕੀ ਮੇਰੇ ਕੋਲ ਨਹੀਂ। ਤੁਸੀਂ ਬਾਹਰੋਂ ਕਿਤੋਂ ਲਿਆ ਕੇ ਆਪਦੇ ਮੇਲ ਤੋਂ ਤੁਸੀਂ ਕ੍ਰੋਸ ਕਰਾਉਂਦੇ ਹੀ ਨਹੀਂ? ਉਹ ਤਾਂ ਬਾਹਰ ਮੀਟਿੰਗ ਤਾਂ ਦੇਣੀ ਹੀ ਨਹੀਂ ਜੀ, ਬਾਹਰ ਜਮਾਂ ਹੀ ਨਹੀਂ ਦੇਣੀ, ਜਮਾਂ ਨਹੀਂ ਦੇਣੀ, ਕਿਸੇ ਕੀਮਤ 'ਚ ਹੀ ਨਹੀਂ ਦੇਣੀ। ਕੀਮਤ ਤਾਂ ਚਲੋ ਪਰਮਾਤਮਾ ਨੇ ਤੁਹਾਨੂੰ ਦਿੱਤਾ ਬਹੁਤ ਆ ਤੇ। ਅੱਛਾ ਜੀ, ਮੱਕੜ ਸਾਹਿਬ ਜੀ, ਇਹ ਤੁਹਾਡੇ ਕੋਲ ਇਹ ਜਿਹੜਾ ਹੈਗਾ ਵਾ ਜਾਨਵਰਾਂ ਦਾ ਪਿਆਰ ਜੀ, ਹੁਣ ਮੰਮੀ ਪਾਪਾ ਨੂੰ ਪੂਰਾ ਪਿਆਰ ਆ ਇਹਨਾਂ ਨੂੰ? ਬਿਲਕੁਲ ਜੀ, ਪਹਿਲਾਂ ਤਾਂ ਵੈਸੇ ਤਾਂ ਮੰਮੀ ਆਪਾਂ ਨੂੰ ਪਹਿਲਾਂ ਸ਼ੁਰੂਆਤ 'ਚ ਨਹੀਂ ਸੀਗਾ ਇੰਨਾ, ਪਰ ਹੁਣ ਜਿੱਦਾਂ ਘਰਦੇ ਵੀ ਦੇਖਦੇ ਆ ਕਿ ਨਹੀਂ ਕੇਅਰ ਵਧੀਆ ਆ, ਸਾਮ ਵਧੀਆ ਆਪਣੇ ਜੋਗੇ ਆ, ਠੀਕ, ਕਿਉਂਕਿ ਬਿਜ਼ਨਸ ਵੀ ਪੂਰਾ ਦੇ ਰਹੇ ਹੋ ਆਪਦਾ ਦੇ ਰਹੇ ਹਾਂ, ਹੈ ਨਾ। ਅਤੇ ਫਿਰ ਉਹਨਾਂ ਨੂੰ ਵੀ ਹੁੰਦਾ ਚਲੋ ਠੀਕ ਹੈ ਘੱਟੋ ਘੱਟ, ਬਸ ਇਹ ਮਾਂ ਪਿਓ ਨੂੰ, ਮੇਨ ਤਾਂ ਪੇਰੈਂਟਸ ਨੂੰ ਵੀ ਪਹਿਲਾਂ ਇਹੀ ਸੀਗਾ, ਉਹਨਾਂ ਸੀ ਮੈਂ ਪਹਿਲੇ ਵਾਲੀ ਗੱਲ ਸੋਚਾਂ ਤਾਂ ਉਹਨਾਂ ਨੂੰ ਵੀ ਇਹੀ ਸੀਗਾ ਕਿ ਜੇ ਕੇਅਰ ਨਹੀਂ ਹੋ ਪਾਊਗੀ ਜਾਣੇ ਅਣਜਾਣੇ 'ਚ ਆਪਾਂ ਪਾਪ ਨਾ ਲਈਏ, ਪਾਪ ਨਾ ਲਈਏ, ਠੀਕ ਹੈ ਨਾ। ਹੁਣ ਜੇ ਸਾਰਾ ਸਟਾਫ ਹੈਗਾ, ਟੀਮ ਹੈਗੀ ਆ, ਸਾਰੇ ਦੇਖਣ ਕਰਨ ਨੂੰ ਹੈਗੀ ਆ, ਫਿਰ ਕੋਈ ਦਿੱਕਤ ਹੀ ਨਹੀਂ। ਸਵੇਰੇ ਆਪ ਉੱਠੀਦਾ, ਆਪ ਇੱਕ ਵਾਰ ਡੌਗਸ ਨੂੰ ਨਿਗਾਹ ਮਾਰ ਲਈਦੀ ਹੈ। ਅੱਛਾ, ਬਾਹਰ ਘੁੰਮਾਉਣ ਲਈ ਜਾਂਦੇ ਹੋ ਜੀ? ਬਾਹਰ ਟ੍ਰੇਨਰ ਲੈ ਕੇ ਜਾਂਦੇ ਆ ਜੀ। ਤੁਸੀਂ? ਮੈਂ ਨਹੀਂ। ਅੱਛਾ, ਟ੍ਰੇਨਰ ਲੈ ਜਾਂਦੇ। ਅੱਛਾ ਮੱਕੜ ਸਾਹਿਬ, ਆ ਹੁਣ ਆਪਾਂ ਕਿਉਂਕਿ ਘੰਟਾ ਸਵਾ ਘੰਟਾ ਹੋ ਗਿਆ, ਬਹੁਤ ਕੁਝ ਤੁਹਾਨੂੰ ਸਿੱਖਣ ਨੂੰ ਸਾਨੂੰ ਮਿਲਿਆ ਅਤੇ ਲੋਕਾਂ ਨੂੰ ਵੀ ਮਿਲਣਾ, ਮੈਂ ਦਰਸ਼ਕਾਂ ਨੂੰ ਵੀ ਮਿਲਣਾ ਜਿਨ੍ਹਾਂ ਨੇ ਨਵੇਂ ਆਉਣਾ। ਹੁਣ ਸਿੰਗਲ ਹੋ ਤੁਸੀਂ ਜੀ, ਡਬਲ, ਹੁਣ ਮਾਂ ਪਿਓ ਵੀ ਕਹਿੰਦੇ ਹੋਣਗੇ? ਸੋਚਦੇ ਤਾਂ ਹੈਗੇ ਆ, ਪਰ ਹਲੇ ਰੁਕ ਕੇ ਹੀ ਕਰਾਵਾਂਗੇ ਵਿਆਹ ਤਾਂ ਜੀ। ਕੀ ਗੱਲ ਹੈ? ਥੋੜ੍ਹਾ ਜਿਹਾ ਹਲੇ, ਬਸ ਇਹੀ ਹੈ ਕਿ ਸਾਡੇ ਇੱਥੇ ਮੇਰੇ ਹਿਸਾਬ ਨਾਲ ਸ਼ਹਿਰ ਮਤਲਬ ਜਿਵੇਂ 24-25 ਹਲੇ ਬਾਹਲੀ ਵੀ ਛੇਤੀ ਮੰਨਦੇ ਆ ਮੇਰੇ ਹਿਸਾਬ ਨਾਲ, ਕਿ ਸ਼ੌਕ ਜਦ ਤੱਕ ਛੜੇ ਹੈਗੇ ਰਹੀ ਜਾਈਏ ਨਾ ਬਈ, ਸ਼ੌਕ ਵੱਧਦਾ ਰਹੇ, ਇਹਦਾ ਮਤਲਬ ਉਦੋਂ ਬਾਅਦ ਥੋੜ੍ਹਾ ਬਹੁਤਾ ਫਰਕ ਤਾਂ ਪਊਗਾ? ਨਹੀਂ, ਫਰਕ ਮੇਰੇ ਹਿਸਾਬ ਨਾਲ ਨਹੀਂ ਪਊਗਾ, ਕਿਉਂਕਿ ਜੇ ਮੈਂ ਆਪਣੇ ਮੰਮੀ ਡੈਡੀ ਨੂੰ ਨਹੀਂ ਬਰਡਨ ਦਿੱਤਾ, ਤੇ ਮੈਂ ਇਨ ਫਿਊਚਰ ਕੋਈ ਮੇਰਾ ਲਾਈਫ ਪਾਰਟਨਰ ਵੀ ਹੁੰਦਾ ਤੇ ਮੈਂ ਉਹਨੂੰ ਵੀ ਨਹੀਂ ਸ਼ਾਇਦ ਬਰਡਨ ਦਊਂਗਾ। ਇਹ ਸ਼ੌਂਕ ਹੀ ਮੇਰੇ ਤੱਕ ਹੈ ਤਾਂ ਮੈਂ ਇਹਨੂੰ ਆਪਣੇ ਤੱਕ ਹੀ ਸੀਮਿਤ ਰੱਖੂ। ਨਹੀਂ, ਜੇ ਲਾਈਫ ਪਾਰਟਨਰ ਨੂੰ ਇਹ ਸ਼ੌਂਕ ਨਾ, ਨਹੀਂ ਆਪਾਂ ਲੈ ਕੇ ਹੀ ਉਹ ਹੀ ਆਵਾਂਗੇ ਨਾ ਜਦੋਂ ਆਏ ਤੁਹਾਡੀ ਮੈਰਿਜ ਤੇ, ਜ਼ਰੂਰ ਇਹ ਵੀ ਜ਼ਰੂਰ ਆਪਾਂ ਲੈ ਕੇ ਹੀ ਉਹ ਆਏ ਜਿਹਨੂੰ ਕੁੱਤੇ ਪਸੰਦ, ਅਸੀਂ ਸ਼ਰਤ ਹੀ ਪਹਿਲਾਂ ਇਹ ਰੱਖ ਦੇਣੀ, ਠੀਕ ਹੈ? ਸ਼ਰਤ ਤਾਂ ਤੁਹਾਡੀ ਚੱਲਣੀ ਹੈ। ਨਹੀਂ, ਅਸੀਂ ਕੋਈ ਹੈ ਪਸੰਦ? ਨਹੀਂ, ਜਿੱਥੇ ਮਾਂ ਪਿਓ ਨੂੰ ਠੀਕ ਹੈ। ਚਲੋ, ਇਹ ਵੀ ਬਹੁਤ ਸੰਸਕਾਰਾਂ ਦੀ ਗੱਲ ਆ ਜੀ। ਚਲੋ, ਅੱਛਾ ਹੋਰ ਮੱਕੜ ਸਾਹਿਬ, ਕੋਈ ਆਪਾਂ ਤੋਂ ਜਾਇਜ਼ ਹੀ ਰਹਿ ਦੀ ਕੀ ਹੋਵੇ ਗੱਲ ਜਿਹੜੀ ਤੁਹਾਡੀ ਜ਼ਿੰਦਗੀ ਦੀ ਬਹੁਤ ਇੰਟਰਟੇਨਮੈਂਟ ਹੋਵੇ, ਕੋਈ ਕੰਪੀਟੀਸ਼ਨ ਦੀ ਇਹੋ ਜਿਹੀ ਗੱਲ, ਤੁਸੀਂ ਆਪਦੇ ਮਨ ਦੀ ਗੱਲ? ਮਾਤਾ ਜੀ ਦਾ ਕੀ ਨਾਂ ਆ? ਚਾਰੂ ਮੱਕੜ ਹੈ ਜੀ। ਚਾਰੂ ਮੱਕੜ ਜੀ। ਅਤੇ ਬ੍ਰਦਰ ਦਾ? ਦਰੋਣ ਮੱਕੜ। ਦਰੋਣ ਮੱਕੜ ਜੀ। ਤੁਹਾਡੇ ਦਾਦਾ ਜੀ ਦਾ? ਓਮ ਪ੍ਰਕਾਸ਼ ਮੱਕੜ। ਓਮ ਪ੍ਰਕਾਸ਼ ਮੱਕੜ ਜੀ। ਦਿਆਨੰਦ ਕੋਲੇ ਤੁਹਾਡਾ ਡੀਐਮਸੀ ਕੋਲੇ ਘਰ ਹੈ, ਰਿਹਾਇਸ਼ ਹੈ ਉੱਥੇ ਹੀ, ਰਿਹਾਇਸ਼ ਹੈ ਜੀ। ਤੇ ਇੱਥੇ ਵੀ ਤੁਹਾਨੂੰ ਕੋਈ ਮਿਲ ਸਕਦਾ ਤੇ ਤੁਹਾਡੀ ਸਲਾਹ ਲੈ ਸਕਦਾ? ਮੈਂ ਇੱਥੇ ਐਕਚੁਅਲੀ ਮੈਂ ਸਾਰਾ ਦਿਨ ਹੁੰਦਾ ਹੀ ਫੈਕਟਰੀ ਆ। ਫੈਕਟਰੀ ਹੀ ਜੀ ਜੀ। ਕਿਸੇ ਨੇ ਮਿਲਣਾ ਤਾਂ ਮੈਂ ਇੱਥੇ ਟਾਈਮ ਦੇ ਕੇ ਮਿਲ ਲੈਣਾ, ਕੋਈ ਐਸੀ ਗੱਲ ਨਹੀਂ ਜੀ, ਆਇਆ ਨੂੰ ਸਾਰਿਆਂ ਨੂੰ। ਚਲੋ, ਇਹ ਤਾਂ ਤੁਹਾਡਾ ਬੜਾਪਣ। ਅੱਛਾ ਹੁਣ ਹੋਰ ਇੱਥੇ ਤੱਕ ਜਾਂਦੇ ਹੋ, ਹੋਰ ਕਿਤੇ ਬਾਹਰ ਜਿਵੇਂ ਕੈਨੇਡਾ, ਅਮਰੀਕਾ, ਹੋਰ ਕਿਤੇ ਸ਼ੋਅ? ਹੁਣ ਵੈਸੇ ਮੈਂ ਅਮਰੀਕਾ ਤੋਂ ਡੌਗ ਲੱਭ ਰਿਹਾ,
ਕਿ ਅਮਰੀਕਾ ਤੋਂ ਵੀ ਇੱਕ ਵਾਰ ਇੰਡੀਆ 'ਚ ਡੋਗ ਲਿਆ ਕੇ ਆ ਜਾਵੇ, ਪਰ ਉੱਥੇ ਕਿਹੜੀ ਨਸਲ ਦਾ ਤੁਹਾਨੂੰ ਹੈਗਾ ਵੀ ਉੱਥੋਂ ਆਹ ਨਸਲ ਲਿਆ? ਮੈਨੂੰ ਹਸਕੀ ਬੇਸਕ ਪਸੰਦ ਹੈ, ਮੈਂ ਹਸਕੀ ਹੀ ਲੱਭ ਰਿਹਾ ਜੇ ਮੈਨੂੰ, ਕਿਉਂਕਿ ਕਈ ਵਾਰ YouTube ਦੇਖ ਕੇ ਤੁਹਾਡੇ ਨਾਲ ਕੋਈ ਸੰਪਰਕ ਸਾਧ ਲਵੇ। ਬਿਲਕੁਲ ਜੀ, ਇਹ ਜਿਹੜਾ ਅੱਜ ਸ਼ਾਇਦ ਤੁਸੀਂ ਵੀ ਕਹੋ ਵੀ ਸਾਡੀ ਗੱਲਬਾਤ ਸਫਲ ਹੋ ਗਈ। ਜੀ ਜੀ, ਇਹ ਵੀ ਗੱਲ ਆ ਵੀ ਤੁਸੀਂ ਅਮਰੀਕਾ 'ਚੋਂ ਹਸਕੀ ਲਈ ਲੱਭ ਰਹੇ ਹੋ ਤੇ ਕੋਈ ਦਰਸ਼ਕ ਦੇਖਦਾ ਹੋਵੇ ਜਾਂ ਕੋਈ ਹੋਰ ਪ੍ਰੇਮੀ ਦੇਖਦਾ ਹੋਵੇ। ਬਿਲਕੁਲ ਜੀ ਬਿਲਕੁਲ। ਅੱਛਾ, ਹੋਰ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਆਖਰ 'ਚ? ਬਸ ਮੈਂ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ ਜੋ ਵੀ ਬਰੀਡ ਲਓ, ਕੋਈ ਵੀ ਡੋਗ ਲਓ, ਅਵੇਅਰ ਰਹੋ, ਕਿਉਂਕਿ ਤੁਹਾਡੀ ਕਸਟਮਰ ਦੀ ਅਵੇਅਰਨੈਸ ਜ਼ਿਆਦਾ ਜ਼ਰੂਰੀ ਹੈ। ਤੁਸੀਂ ਕੰਪੇਅਰ ਕਰਕੇ ਲਓ, ਕਿਸੇ ਇੱਕ ਬੰਦੇ 'ਤੇ ਨਿਰਭਰ ਨਾ ਰਹੋ ਕਿ ਮੰਨ ਲਓ ਇੱਕ ਬੰਦੇ ਕੋਲ ਚਲੇ ਗਏ ਤਾਂ ਜਲਦਬਾਜ਼ੀ ਕਰ ਲਓ। ਇੱਕ ਜੇ ਤੁਸੀਂ ਕੁੱਤਾ ਲੈਣਾ, ਤੁਸੀਂ ਪੇਸ਼ੈਂਸ ਦਿਖਾਓ। ਹੁਣ ਮੈਂ ਜੇ ਕਿੱਥੋਂ ਡੋਗ ਲੈਣਾ ਸੀਗਾ, ਮੈਂ 6 ਮਹੀਨੇ ਵੀ ਵੇਟ ਕੀਤੀ ਉੱਥੇ ਬਰੀਡਰ ਤੋਂ ਬਾਹਰੋਂ। ਸਬਰ ਦਾ ਫਲ ਸਬਰ ਰੱਖੋ, ਜੇ ਆਪਾਂ ਜਲਦਬਾਜ਼ੀ ਦਿਖਾਵਾਂਗੇ ਤਾਂ ਉਹ ਚੀਜ਼ ਵੀ ਉੱਦਾਂ ਦੀ ਦਊਗਾ ਫਿਰ ਤੁਹਾਨੂੰ। ਥੋੜ੍ਹਾ ਸਬਰ ਜ਼ਰੂਰੀ ਹੈ, ਕੰਪੇਅਰ ਕਰਕੇ ਲਓ, ਤਸੱਲੀ ਕਰਕੇ ਲਓ ਬਸ, ਅਤੇ ਅਵੇਅਰ ਰਹੋ ਜਿੰਨਾ ਰਹਿ ਸਕਦੇ ਹੋ, ਅਤੇ ਬਾਅਦ 'ਚ ਆਪਾਂ ਪਛਤਾਈਏ, ਕਿਉਂਕਿ ਇਹ ਲਾਈਵ ਮੈਂਬਰ ਬਣ ਕੇ ਆਉਣਾ ਇਹਨੇ। ਕੁੱਤਾ ਤੁਸੀਂ ਰੋਜ਼, ਇਹ ਟੇਬਲ ਕੁਰਸੀ ਨਹੀਂ ਹੈਗੀ ਤੁਸੀਂ ਬਦਲ ਲਉਂਗੇ। ਇਹ ਹੁਣ ਸਮਝੋ ਤੁਸੀਂ ਇੱਕ ਵਾਰ ਇੱਕ ਬੱਚਾ ਲੈ ਆਏ ਤਾਂ ਉਹ 10-12 ਸਾਲ ਨੂੰ ਤੁਹਾਡੇ ਨਾਲ ਹੀ ਆ, ਜਾਨ ਹੈ ਉਹ। ਅੰਦਾਜ਼ਾ ਇਹਦੀ ਉਮਰ ਕਿੰਨੀ ਹੈ? 12 ਸਾਲ ਤੱਕ, 10-12 ਸਾਲ ਐਵਰੇਜ ਹੁੰਦੀ ਹੈ, ਐਵਰੇਜ ਇੰਨੀ ਕਹਿ ਲਈਏ 10-12 ਸਾਲ। ਜੀ ਜੀ। ਅੱਜ ਆਪਾਂ ਮਾਲਵਾ ਟੀਵੀ ਦੀ ਟੀਮ, ਜੈ ਮੱਕੜ ਜੀ, ਜਿਨ੍ਹਾਂ ਨੇ ਬੜੀ ਛੋਟੀ ਉਮਰ 'ਚ ਬੜੀ ਵੱਡੀਆਂ ਪ੍ਰਾਪਤੀਆਂ ਕੀਤੀਆਂ ਅਤੇ ਬੜੇ ਵੱਡੇ ਆਉਣ ਵਾਲੀ ਨਵੀਂ ਜਨਰੇਸ਼ਨ ਨੂੰ ਸੁਝਾਅ ਵੀ ਦਿੱਤੇ ਆ, ਕਿਉਂਕਿ ਸ਼ੌਂਕ ਬਹੁਤ ਵੱਧ ਰਿਹਾ ਵਾ। ਵੱਧ ਜਿਹੜੇ ਸ਼ੌਂਕ ਪਾਲਣ ਵਾਲੇ ਆ, ਫਿਰ ਉੱਥੇ ਹੀ ਗੱਲ ਆ ਜਾਂਦੀ ਆ ਵੀ ਖਾਨਦਾਨ ਦੇਖਣਾ ਜ਼ਰੂਰੀ ਆ। ਮੱਕੜ ਸਾਹਿਬ, ਬਿਲਕੁਲ ਜੀ, ਖਾਨਦਾਨ ਦੇਖਣਾ ਜ਼ਰੂਰੀ ਆ। ਕੰਪੇਅਰ ਕਰੋ, ਸਬਰ ਰੱਖੋ, ਸਬਰ, ਖਾਨਦਾਨ ਵਧੀਆ ਬਰੀਡਰ ਕੋਲ, ਕਿਸੇ ਨਾਮੀ ਬੰਦੇ ਕੋਲ ਲਓ। ਨਾਮੀ ਫਿਰ ਨਾਂ ਉਈ ਤਾਂ ਬਣਿਆ ਨਹੀਂ ਹੁੰਦਾ, ਨਾਂ ਕਿਸੇ ਗੱਲ ਕਰਕੇ ਹੀ ਬਣਿਆ ਹੁੰਦਾ, ਕਰਕੇ ਬਣਦਾ। ਬਿਲਕੁਲ ਜੀ ਬਿਲਕੁਲ। ਸੋ ਇਹ ਆਪਾਂ ਅੱਜ ਜਾਨਵਰਾਂ ਦੀਆਂ ਗੱਲਾਂ ਬਾਤਾਂ ਕੀਤੀਆਂ, ਕੁੱਤਿਆਂ ਦੀਆਂ ਨਸਲਾਂ ਦੀਆਂ ਅਤੇ ਬਰੀਡਰਾਂ ਦੀਆਂ, ਸ਼ੋਆਂ ਦੀਆਂ। ਅੱਜ ਦੀ ਮੁਲਾਕਾਤ ਮਾਲਵਾ ਟੀਵੀ ਦੀ ਕਿਹੋ ਜਿਹੀ ਲੱਗੀ? ਆਉਣ ਵਾਲੇ ਸਮੇਂ 'ਚ ਵੀ ਅਸੀਂ ਵੱਖ ਵੱਖ ਕੁਆਲਿਟੀ ਦੀਆਂ ਜਿਹੜੇ ਬੰਦਿਆਂ ਨੇ ਜਿਹੜੇ ਬਰੀਡ 'ਚ ਪ੍ਰਾਪਤੀਆਂ ਕੀਤੀਆਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਰਹਾਂਗੇ। ਮਾਲਵਾ ਟੀਵੀ ਦੀ ਟੀਮ, ਜਿਨ੍ਹਾਂ ਨੇ ਸਾਡਾ ਟੀਵੀ ਕਲਿੱਕ ਨਹੀਂ ਕੀਤਾ ਉਹ ਵੀ ਜ਼ਰੂਰ ਕਰੋ। ਮੈਂ ਤੁਹਾਡਾ ਛੋਟਾ ਵੀਰ ਵਿੱਕੀ ਗਰੇਵਾਲ ਗੁੱਜਰਵਾਲ, ਕੈਮਰਾਮੈਨ ਸਤਨਾਮ ਜੀ, ਸਾਡੇ ਜੋ ਇਸ ਕਲੈਕਟ ਕਰਦੇ ਆ ਤਰਸੇਮ ਜੀ, ਅਤੇ ਸਾਡੇ MD ਸਾਹਿਬ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਗਰੇਵਾਲ। ਫਿਰ ਮਿਲਦੇ ਹਾਂ ਕਿਸੇ ਅਗਲੇ ਖਿਡਾਰੀ ਦੇ ਨਾਲ, ਅਗਲੇ ਟ੍ਰੇਨਰ ਦੇ ਨਾਲ, ਅਗਲੇ ਬਰੀਡਰ ਦੇ ਨਾਲ। ਇਹ ਉਪਰਾਲੇ ਇਸੇ ਤਰ੍ਹਾਂ ਅੱਗੇ ਜਾਰੀ ਰਹਿਣਗੇ। ਬਹੁਤ ਬਹੁਤ ਧੰਨਵਾਦ, ਕੋਈ ਗਲਤੀ ਹੋਈ ਹੋਵੇ ਮਾਫ਼ ਕਰਿਓ। ਧੰਨਵਾਦ ਜੀ, ਥੈਂਕ ਯੂ, ਸਤਿ ਸ਼੍ਰੀ ਅਕਾਲ।